अस्सलाम वालेकुम जी, क्या हाल चाल ने? तबीयत से ठीक है, उम्मीद है खैर खरीत रहो। तो जी गुड मॉर्निंग हो गया, तकरीबन जी टाइम होता पाया है सुबह 6:45। हूँ उठी जी हैं तकरीबन, तो हूँ जो ब्लॉग ने मैं ना रिकॉर्ड करना सुबह सुबह जाना शुरू करता है। तो आज जी सुबह सुबह मैं जाना वॉक ते, तो आज थानू लैके जाना, तो खुद भी करता पाया। मिठी जी एक नज़र मारो किड्डा प्यारा, सुबह सुबह नाल चेक करो मेरा पिंड लग रहा है। माशाल्लाह जी सूरज अपनिया किरणा छड़ रहा है जी। देखो सुबह नाल अपनी बगले रोज़ी पानी इकट्ठा कर रहे ने, खाना खा रहे ने, वेख लो जी सुबह नाल। तो सुबह नाल वॉक करनी चाहिए है। हुण जिवें दे खुराक है ना, इनके लिए सुबह सुबह वर्जिश लाजमन है। अगर वर्जिश ना कर सो तो समझ लो कि बंदा जन्ना माड़ा मोटना चाहिए, इन्ना ज़्यादा भी नहीं भी तुम इन्ना ही भजो कि अड्डो तुम सह चढ़ा लेने। सुबह सुबह उठो तकरीबन पानी पीवो, उस तो बाद चहल कदमी जन्ना लाजमन करनी चाहिए है, क्योंकि जो बंदा काम नहीं ना करता ज़्यादा उन्होंने लाजमन करना चाहिए। अगर जेड़ा बंदा काम करता ना ज़्यादा रेड़ा खच्चर हो गया जो भी काम है ना वो ज़्यादा, लेकिन जो मेरा काम है वो बिल्कुल घट गया। तो इस वजह ना फिर चार कदमी जो मैं लाजमन करनी होती सुबह सुबह उठ के, ये मेरे जो आम बाय द रूटीन है रोज़ दी। ये नहीं मैं अज कर रहा वीडियो की खातिर कर रहा या नहीं, रोज़ाना करना ये जिन्ना काफ़ी अच्छी होंगी है, सेहत जिन्ना फिट और फाट रही है। कल व्याह भी कराना सीधी गल है। सुबह सुबह नाल हवा मिठी ते प्यारी ते बड़ी खूबसूरत है। अल्लाह कीता आज कुछ गर्मी का जरा जोश है ना वो घट है, अगे तो गर्मी इन्नी होगी सी ना भी गल छड़ दे, लेकिन दो दिन हो गए ने हवा मठी ठंडी प्यारी चली हुई है। तो सैडा तो बारिश इन्ना होंगी फिरती है, सुबह सुबह नाल बदल दी जी आए सन लेकिन फिर चले गए ने, पता नहीं की वजह लगी खरी है। मैं दुआ मंग मंग के थक पे, यार बारिश लिया लेकिन बारिश आती नहीं पी। माशाल्लाह जी चेक करो सुबह नाल किड्डी प्यारी चिड़िया है, इतने का घोंसला है इस बूटे दे विच, सर का बूटा है। इन ज ना काने होंगे ने, पतला मलदिया ने इन्हों का पतला मलदिया ने सिरकिया मलदिया ने जेडे साढ़े रंगे माड़े छत्तां ते पांदे ने कमरियां दे ते इवें जिवें जहर हुंदी है। हैं ये अक दा बूटा जी मैं चेक कर लो कि मैं ना सुबह सुबह डाल जहर ते जेड़ा मत्थे लगदा पिया आ वेख लो। ये ना तकरीबन रास्ते दे विच जदों भी मैटर दी पटरी ते असीं टुरने आ ना सानू सामने दिखाई देंदा, मैं कहा चलो अजे ना कैमरे विच जेड़ा जहर दिखा दईए। अगर जे मसलन किसी ना रबता करे अक की जी जहर ना मिल जाएगी, अजे तक करें तो जो फल कोनी है सिर्फ और सिर्फ फुल ने। अगर जो फल हो ना तो वो ना इन ज़्यादा दुगनी जहर इन जान भी लै सकते, बंदा खा लवे ना बंदा डिस्चार्ज। हाँ जी तो सुबह सुबह नाल ओ सामने फिरते ने डॉग ये भी मेरे तरह चहल कदमी करते फिर एक पिछे एक अगे, ये इधरों इंजॉय ने है मेरे पिंड दे लेकिन ये इधर इंजॉय ने मैं इधर आया। तो मैं जी हम तोड़ना इतने एक दातर बड़ा प्यारा जहा तो तोड़ के तो जाना है घर, कंडे भी जी काफ़ी सारे ने कंडिया में दातर ने तोड़ना ही बड़ा मुश्किल है। मैं तो कहना भाई उतो निम का तोड़ लवेंगे वो चंगा, किक्कर तो जिन्ने कंडे हैं ना इन रह नहीं देवीए तुम दिखाना कंडे किन्ने। देखो जी किन्ने कंडा बाद देखो जी किन्ने कंडे कंडे इन रह नहीं देना, एवं हथा पैर बजा के बैठे हो गए मूँह छला के बैठे हो गए, एडो जन्ना काम सारा खराब होया पे। टूट जाना है। हाँ जी तो डॉग ना अपना
ਸੂਸੂ ਕਰਕੇ ਹੁਣ ਛੁਪਾਉਂਦਾ ਪਿਆ ਕਿ ਕਦੇ ਮੇਰਾ ਵਕਤ ਵੇਖ ਨਾ ਲਵੇ ਸੂਸੂ ਹੈ। ਓਏ ਕੀ ਹਾਲ ਨੇ, ਠੀਕ ਹੈ, ਤਬੀਅਤ ਵਾਹ ਹੈ, ਇੱਦਾਂ ਵੱਡੂ ਜਿਵੇਂ ਸ਼ੱਕ ਪਾਉਂਦਾ ਮੇਰਾ ਡਰ ਲੱਗਦਾ ਮੈਂ ਮੈਨੂੰ ਕਿਤੇ ਬਾਹਰ ਨਾ ਲਵੇ ਤੁਹਾਨੂੰ ਕੰਮ ਖਰਾਬ ਹੋ ਜਾਵੇ। ਆਏ ਬਖਤੂ ਤੁਸੀਂ ਵਾਲਾ ਬਖਤੂ ਤਾਜੇ ਬਈ ਬਖਤੂ ਤਾਜ ਬਈ ਮਜ਼ਾਕੀ ਹੋ ਗਿਆ, ਨਹੀਂ ਮਜ਼ਾਕੀ ਨਹੀਂ ਆਇਆ, ਬਸ ਯਾਰ ਸ਼ੁਗਰ ਵੀ ਜਿਹੜਾ ਲਾਉਣਾ ਚਾਹੀਦਾ ਜ਼ਿੰਦਗੀ 'ਚ, ਕਿਉਂਕਿ ਸ਼ੁਗਰ ਨਾਲ ਜਿਹੜੀ ਜ਼ਿੰਦਗੀ ਨਾ ਅੱਛੀ ਗੁਜ਼ਰਦੀ, ਐਵੇਂ ਗੁਜ਼ਰਦੀ ਨਹੀਂ, ਚਾਸ ਨਹੀਂ ਆਉਂਦੀ ਮੈਨੂੰ ਤਾਂ ਵੀਡੀਓ ਬਣਾਉਣ ਦੀ ਜਿੰਨਾ ਤੱਕ ਮੇਰੀ ਵੀਡੀਓ 'ਚ ਸ਼ੁਗਰ ਨਾ ਹੋਵੇ। ਜਾਂਦੇ ਹਾਂ ਵਾਪਸ, ਕੋਈ ਅੰਮੀ 'ਤੇ ਜਾ ਕੇ ਸੂਰਤ ਹਾਲ ਲੈਂਦੇ ਹਾਂ। ਅੰਮੀ ਸਾਹਿਬ ਬਾ ਮੇਰੇ ਤੋਂ ਬਗੈਰ ਰਾਤ ਦੇ ਚਾਵਲ ਖਾ ਲਿਆ, ਕੀ ਪਤਾ, ਮੈਂ ਜਾ ਰਿਹਾ ਘਰ, ਮੈਂ ਰੁਕਣ ਵਾਲਾ ਨਹੀਂ। ਚਲੋ ਜੀ ਘਰ ਚਲਤੇ, ਘਰ ਘਰ ਚਲਤੇ ਯਾਰ, ਘਰ ਚਲਤੇ ਯਾਰ, ਇਹਦੇ ਖੜ੍ਹੇ ਹੋ ਕੇ ਕਿਆ ਕਰਨਾ, ਐਵੇਂ ਬਸ ਫਜ਼ੂਲੀ ਜੋ ਆਪਣੀ ਵੋਕ ਤੀ ਵੋ ਕਰ ਲਈ ਆ ਵਾਪਸ, ਕਿਉਂਕਿ ਤਕਰੀਬਨ ਜੀ ਇਸ ਕਿੱਕਰ ਕੋਲ ਮੈਂ ਰੋਜ਼ਾਨਾ ਹੋ ਕੇ ਜਾਂਦਾ ਤਕਰੀਬਨ ਮੇਰੇ 15 ਇਹ 2-3 ਕਿੱਲੇ ਬਣ ਜਾਂਦੇ, 2-3 ਕਿੱਲੇ ਜਿੰਨਾ ਮੈਂ ਆਰਾਮ ਨਾਲ ਵੋਕ ਜਿਹੜਾ ਕਰਨਾ, ਸਕੂਨ ਨਾਲ ਮਸਤੀ ਨਾਲ ਮਾਹੌਲ ਨਾਲ ਜ਼ਿੰਦਗੀ ਗੁਜ਼ਾਰੋ, ਕਿਉਂਕਿ ਜ਼ਿੰਦਗੀ ਜਿੰਨਾ ਵਾਰ ਵਾਰ ਨਹੀਂ ਲੱਭਣੀ, ਇੱਕ ਵਾਰ ਲੱਭਣੀ ਇਹਨੂੰ ਮਸਤੀ ਨਾਲ ਗੁਜ਼ਾਰੋ, ਮੌਜ ਨਾਲ ਗੁਜ਼ਾਰੋ, ਐਵੇਂ ਪੈਸੇ ਪਿੱਛੇ ਨਾ ਪੈਸੇ ਭਰਾ ਛੱਡੋ, ਪੈਸਾ ਪੈਸਾ ਕੀ ਚਾਹ, ਸਿਰਫ ਔਰ ਸਿਰਫ ਦੀਦ ਮੁਹੱਬਤ ਪਿਆਰ ਸਲੂਕ ਇਹੋ ਦੁਨੀਆ 'ਤੇ ਲੈ ਜਾਣਾ, ਹੁਣ ਕੀ ਲੈ ਜਾਣਾ। ਇੱਥੋਂ ਜੀ ਨਾ 10-12 ਮੋਟਰਸਾਈਕਲ ਗੁਜ਼ਰੇ ਨੇ, ਇੰਨੀ ਕੁ ਸਪੀਡ 'ਤੇ ਵੀ ਗੱਲ ਛੱਡ ਦਿਓ, ਮੈਂ ਕਿਹਾ ਵੀ ਜਿਹੜਾ ਕਿੱਕਰੀ ਵਾਲਾ ਜਿਹੜਾ ਰੋਡ ਨਾ ਮੈਂਡਰ ਦੇ ਖੱਡੇ, ਇਹ ਵੀ GT ਰੋਡ ਬਣ ਗਿਆ, ਇੰਨੀ ਕੁ ਟ੍ਰੈਫਿਕ ਬਣੀ ਨਾ ਜਾਗਦਾ, ਮੈਂ ਫਿਰ ਵੀਡੀਓ ਜਿਹਾ ਕੋਈ ਨਹੀਂ ਬਣਾਈ, ਐਵੇਂ ਇੱਕ ਮੋਟਰਸਾਈਕਲ ਦੀ ਬਣਾਈ, ਫਿਰ ਬਕਾਇਆ ਦੂਸਰੇ ਪਿੱਛੇ ਆਏ ਨੇ, ਇਹ ਜਿਹੇ ਉਹਨਾਂ ਤੁਸੀਂ ਲਕੀਰਾਂ ਗੈਲਾਂ ਚੈੱਕ ਕਰ ਲਓ ਟਾਇਰਾਂ ਦੀਆਂ। ਆ ਜੀ ਇਹ ਦੇਖੋ RE ਹੀਰੋ ਹੈਂ, ਕਿੰਗ ਪਤਾ ਨਹੀਂ ਹੀਰੋ ਕਿੰਗ, ਅੱਗੇ ਤਾਂ ਅਸੀਂ ਜੀ ਫਿਲਮਾਂ 'ਚ ਹੀਰੋ ਵੇਖਦੇ ਆ, ਹੁਣ ਸਾਨੂੰ ਸੀਗਰਟ 0 ਵੇਖਣਾ ਪੈਣਾ। ਇਹ ਦੇਖੋ ਜੀ ਚੰਗਾ ਕਾਵੇ, ਕੁਛ ਨਾ ਨਿਆ ਹੀ ਸੋਚ ਕੇ ਇਹ ਉੱਪਰ ਲਿਖਦੇ ਨੇ ਵੀ ਬੰਦੇ ਵੇਖਣ ਵੀ ਇਹ ਕੀ ਬਣਾ ਹੈ, ਹੀਰੋ ਹੈ ਜਾਂ ਕੀ ਬਣਾ ਹੈ। ਇਹ ਜੀ ਦੇਖੋ ਖਲੀਏ ਕੰਡਿਆਰ ਬੂਟੀ, ਅੱਗੇ ਤੁਸੀਂ ਮੇਰੀ ਵੀਡੀਓ 'ਚ ਵੇਖ ਚੁੱਕੇ ਹੋ, ਲੇਕਿਨ ਮੈਂ ਕਹਿੰਦਾ ਵੀ ਜਿਹੜਾ ਬੰਦਾ ਨਾ ਖੁਦਾ ਨਾ ਖਾਸਤਾ ਕਦੀ ਇਹਦੇ ਉੱਤੇ ਡਿੱਗ ਪਵੇ, ਯਾਨੀ ਕਿ ਇੱਧਰੋਂ ਮੋਟਰਸਾਈਕਲ ਚਲਾਉਂਦਾ ਆਵੇ, ਇੱਥੇ ਕਦੀ ਉਹਦਾ ਮੋਟਰਸਾਈਕਲ ਲਵੇ ਅਤੇ ਇਹਦੇ ਉੱਤੇ ਆ ਪਵੇ, ਉਸ ਬੰਦੇ ਦਾ ਜੀ ਕੰਮ ਹੋ ਜਾਣਾ ਗੱਲ ਛੱਡ। ਇੱਕ ਤਾਂ ਮੈਨੂੰ ਅੱਜ ਸੁਬਹ ਨਾਲ ਨਾ ਜੀ ਹਾਸਾ ਇੰਨਾ ਕੁ ਆ ਰਿਹਾ ਨਾ ਵੀਡੀਓ 'ਚ ਵੀ ਗੱਲ ਛੱਡ ਦਿਓ, ਮੈਨੂੰ ਅੱਜ ਨਾ ਮੇਰੀ ਹੱਸੀ ਜੇ ਨਾ ਰੁਕਦੀ ਨਹੀਂ ਪਈ, ਅੱਜ ਗੱਲ ਕਰਦਾ ਪੈਸਾ ਕਿ ਬੰਦੇ ਦੀ ਨਾ ਜਿਹੜਾ ਵੀ ਆਉਣਾ ਨਾ ਮੋਟਰਸਾਈਕਲ ਲਿਖਣਾ, ਔਰ ਮੈਂ ਨਾ ਖੁਦਾ ਨਾ ਖਾਸਤਾ ਨਾ ਹੋਵੇ, ਲੇਕਿਨ ਸਾਹਮਣੇ ਟਰੈਕਟਰ ਲੈ ਕੇ ਜਾਂਦਾ ਪਿਆ, ਲੇਕਿਨ ਇੱਕ ਜਿਹੜਾ ਕੰਮ ਹੈ ਨਾ ਖਰਾਬ ਕਰ ਗਿਆ, ਤੁਹਾਨੂੰ ਦਿਖਾਉਣਾ ਹੈ ਮੈਨੂੰ। ਅਲਹਮਦੁਲਿਲਾ ਜੀ ਘਰ ਆ ਗਿਆ, ਇੱਕ ਬੜਾਈ 'ਚ ਮਸਰੂਫ ਨੇ, ਕਿਉਂ ਸਾਹਿਬ ਜੀ ਸਹੀ ਸਹੀ ਲੱਗੇ ਰਹੇ ਕਰੋ, ਕੋਈ ਅੱਲਾ ਦੀ ਬਾਤ ਕਰਨੀ ਹੁੰਦੀ ਹੈ, ਛੇਕ ਕੇ ਕੰਮ ਰੱਖੋ ਛੇਕ ਕੇ ਹੈਂ। ਵੈਲਕਮ ਟੂ ਬੈਕ ਮਾਈ ਨਿਊ ਵਲੌਗ, ਤਕਰੀਬਨ ਜੀ ਅੰਮੀ ਸਾਹਿਬਾਂ ਸਬਜ਼ੀ ਲੈ ਕੇ ਆਈਏ ਨਾਲ ਅਮਰੂਦ ਲੈ ਕੇ ਆਈਏ, ਆਇਆ ਸਵਾਦੀ ਨੇ ਮਿੱਠੇ ਨੇ, ਅੰਮੀ ਆ ਘਰ ਕੀੜਾ ਤਾਂ ਨਹੀਂ ਹੁੰਦਾ ਅਮਰੂਦਾਂ 'ਚ, ਫਿਰ ਵੀ ਜਿੰਨਾ ਦੇਖ ਕੇ ਖਾਂਦੇ ਹਾਂ ਵੀ ਸ਼ਾਇਦ ਕੀੜਾ ਨਿਕਲ ਆਵੇ, ਪਹਿਲਾਂ ਇਸ ਤਰ੍ਹਾਂ ਨਾ ਫੋੜ ਲੈਂਦੇ ਹਾਂ ਕਿ ਜਿਹੜੇ ਬੇਸਕੂਨੇ ਬੰਦੇ ਹੋਣ ਨਾ ਬੇਸਕੂਨੀ ਹੁੰਦੇ ਨੇ। ਇਹ ਦੇਖ ਲਓ ਮੇਰੀ ਮਾਂ ਦੇ ਕੰਮ, ਤੁਸੀਂ ਰਹਿਣ ਦਿਓ, ਅੱਜ ਬਾਰਿਸ਼ ਆਵੇਗੀ ਉਸਤਾਦ ਜੀ, ਅੱਲਾ ਲਿਆਵੇ ਪਾਣੀ ਤਨਖਾਹ, ਇਹ ਦੇਖੋ ਅੱਲਾ ਲਿਆਵੇ ਅੱਛਾ ਆ ਲੈਂਦੇ ਫਿਰ ਵੀਡੀਓ ਬਣਾਵਾਂ ਫਿਰ ਬਣਾ, ਹਾਂ ਅੱਗੇ ਵੀ ਮੈਂ ਕਾਫੀ ਸਾਰਾ ਜਾਣਾ ਕਹਿ ਚੁੱਕਿਆ ਲੇਕਿਨ ਬਾਰਿਸ਼ ਆਉਂਦੀ ਨਹੀਂ ਸੀ, ਸਾਵਣ ਦੇ ਆ ਮੈਨੂੰ ਸਲਵਾਰ ਲਾ ਕਰਦਾ, ਅੱਛਾ ਮਾਂ ਜੀ ਇਹ ਸਾਵਣ ਦੀ ਘੱਟ, ਅੱਛਾ ਮਾਂ ਜੀ ਅਗਾਂ ਵੀ ਲੱਗ ਜਾਂਦੀਆਂ, ਅੱਛਾ ਜੀ
ਔਰ ਅਗਰ ਮੈਂ ਤੁਹਾਨੂੰ ਇਹ ਮੈਂ ਤੈਨੂੰ ਸਰਵ ਲਾ ਦੇਵਾਂ ਹਾਂਜੀ ਮੁੜ ਤੁਮੇ ਤੇਰੇ ਤੋਂ ਡਾਂਗ ਨਹੀਂ ਲਾਣਾ ਚਲੋ ਠੀਕ ਹੈ ਤੁਸੀਂ ਡਾਂਗ ਲਾ ਦਿਓ ਤੇਰੇ ਤੋਂ ਡਾਂਗ ਨਹੀਂ ਲਾਣਾ ਨਾ ਅੰਮੀ ਜਾਨ ਬੁਰਸ਼ ਦਾ ਇਸਤੇਮਾਲ ਕਰਦੀ ਹੈ ਨਾ ਜਿਹੜਾ ਸਾਬਣ ਦਾ ਇਸਤੇਮਾਲ ਕਰਦੀ ਕਿਉਂਕਿ ਗਰਮੀ ਜਿਹੜੇ ਕੱਪੜੇ ਹੁੰਦੇ ਨਾ ਸਿਰਫ ਔਰ ਸਿਰਫ ਇਹਨਾਂ ਪਸੀਨਾ ਆਉਂਦਾ ਮਿੱਟੀ ਛਿੱਟੀ ਜਿਹੜੀ ਕੋਈ ਨਹੀਂ ਆਉਂਦੀ ਅਤੇ ਇਕੱਲਾ ਸਿਰਫ ਹੀ ਜਿਹੜਾ ਇਸਤੇਮਾਲ ਅਸੀਂ ਕਰ ਲੈਂਦੇ ਹਾਂ ਦਸ ਪਹਿਲੇ ਨੰਬਰ ਤਾਂ ਜੀ ਚਲਾਉਂਦੇ ਹਾਂ ਪੰਪ ਇਹ ਦੇਖ ਲਓ ਜੀ ਜਿਹੜੇ ਮੇਰੇ ਕੱਪੜੇ ਹਨ ਨਾ ਇਹਨਾਂ ਨੂੰ ਇੰਨੇ ਕੁ ਡਾਂਗ ਲੱਗ ਗਏ ਨਾ ਵੀ ਗੱਲ ਛੱਡ ਦਿਓ ਮੈਂ ਹੁਣ ਜਿਹੜਾ ਇਹਨਾਂ ਨੂੰ ਬਦਲਾਵਣ ਜਿਹੜੀ ਕੋਸ਼ਿਸ਼ ਨਾ ਉਹ ਲਾਜ਼ਮ ਨੇ ਕਿਉਂਕਿ ਜਿਹੜੇ ਬਦਲੀ ਗਿਆ ਤਾਂ ਫਿਰ ਜਿਹੜਾ ਕੰਮ ਇਹਨਾਂ ਅੱਛਾ ਹੋ ਜਾਵੇਗਾ ਇਹ ਦੇਖੋ ਜੀ ਇਹ ਵੇਖੋ ਕਿੰਨੇ ਸੂਟ ਕੋਈ ਪਿਆ ਹੋਣਾ ਮੈਨੂੰ ਸ਼ੱਕ ਪੈਂਦਾ ਉਹ ਜਿਹਨੇ ਦਰਜੀ ਦਿੰਦੇ ਨੇ ਕਿਉਂਕਿ ਗਰਮੀ 'ਚ ਜਿਹੜੇ ਨਾ ਇਹੋ ਜਿਹੜੇ ਕੱਪੜੇ ਨਾ ਕੰਮ ਦਿੰਦੇ ਨੇ ਬਿਲਕੁਲ ਜਿਹੜੇ ਹੌਲੇ ਔਰ ਫੁੱਲ ਵਰਗੇ ਹੋਣ ਵੇਖੋ ਨਾ ਜੀ ਬਿਲਕੁਲ ਜਿਹੜੇ ਨਾ ਇਹ ਹੌਲੇ ਨੇ ਡਾਂਗ ਲੱਗੇ ਤਾਂ ਕਿਹੜੇ ਹੋਣੇ ਡਾਂਗ ਤਾਂ ਲੈ ਜਾਣੇ ਨੇ ਇਹ ਡਾਂਗ ਨਹੀਂ ਲੈਂਦੇ ਬੜੇ ਪੱਕੇ ਹੋ ਗਏ ਨੇ ਹਾਂ ਸਹੀ ਗੱਲ ਫਿਰ ਇੱਦਾਂ ਹੀ ਆਉਣਾ ਅੰਮੀ ਜਾਨ ਲੈਂਗੇ ਨਾ ਉਹ ਜਾਂਦੇ ਨਹੀਂ ਪਏ ਉਹ ਦਿਲ ਕਰਦਾ ਬਸ ਬੱਚੇ ਬਣੇ ਰਵੀ ਹੋਣ ਕੁਛ ਨਾ ਕਰੀਏ ਕਿਉਂ ਮਾਰ ਜੀ ਕਦੇ ਜੰਮੂ ਚੁੱਗਣ ਵੱਗ ਗਿਆ ਕਦੇ ਖੱਟੀਆਂ ਤਰੋੜਣ ਵੱਗ ਗਿਆ ਹਾਂਜੀ ਤੇ ਦਾਗ ਤਾਂ ਲੱਗਣਾ ਹੀ ਹੈ ਦਾਗ ਤਾਂ ਲੱਗਣਾ ਹੀ ਹੈ ਇਸ ਭੋਜਨ ਨੂੰ ਆਪ ਖੱਟੀ ਤਾਂ ਲੱਗੇ ਫਿਰ ਨਹੀਂ ਹਾਂ ਸੱਚੀ ਨਾ ਜਿਵੇਂ ਬਚਪਨਾ ਗੁਜ਼ਰਿਆ ਨਾ ਉੱਦਾਂ ਹੀ ਜਿਹੜਾ ਅੱਗੇ ਅਜੇ ਵੀ ਉੱਦਾਂ ਹੀ ਗੁਜ਼ਰਿਆ ਜਾਂਦਾ ਸ਼ੁਕਰੀਆ ਅੱਲਾਹ ਤਾਲਾ ਦਾ ਜੀ ਨਾਜ਼ਰੀਨ ਇਸ ਵਲਾਗ ਕਰਨੇ ਇੱਥੇ ਐਂਡ ਅਤੇ ਨੈਕਸਟ ਵਲਾਗ ਮਿਲਾਂਗੇ ਕਿਸੇ ਵਲਾਗ ਕਰ ਆਪ ਬਣਵਾਈ ਕੇ ਲਈ ਆਪਣਾ ਬਹੁਤ ਸਾਰਾ ਖਿਆਲ ਰੱਖਣਾ ਬਖਤੂਨ ਦੁਆਵਾਂ 'ਚ ਜ਼ਰੂਰ ਯਾਦ ਰੱਖਣਾ ਅਤੇ ਤਬ ਤੱਕ ਲਈ ਅੱਲਾਹ ਹਾਫਿਜ਼।